ਅੱਜ ਹੀ ਭੈਣ ਦਾ ਮਲੋੜ ਆਪਣੇ ਮੀਂਹ ਕੱਢੀ ਉਹਦਾ ਧੱਸ ਪੂਰੀ ਅੰਦਰ ਵਾਛਰ ਆਉਂਦਾ ਹੀ ਕਮਰੇ 'ਚ। ਦੇਖੋ ਦਰਖਤਾਂ ਦੇ ਹਾਲ ਸੂਰਜ ਉਹ ਤੇ ਯਾਰ ਇੱਥੇ ਮੀਂਹ ਬਹੁਤ ਪੈਣ ਡਿਆ। ਮੀਂਹ ਬਹੁਤ ਪੈਣ ਡਿਆ ਅੰਦਰ ਵਾਛਰ ਆਉਣ ਡਈ ਆ ਦੇਖਣ ਡਿਆ। ਮੀਂਹ ਬਹੁਤ ਪੈਣ ਡਿਆ ਰੱਤ ਬੜਾ ਹੀ ਲੰਘੇ ਹਵਾ ਨੇਰੀ ਬੜੀ ਚੱਲਣ ਡਈ ਹੈ। ਮੀਂਹ ਬਾਹਲਾ ਜ਼ਿਆਦਾ ਪੈਣ ਡਿਆ। ਪਿੰਡ ਮਲੋੜ ਜ਼ਿਲ੍ਹਾ ਸ਼੍ਰੀ ਮੀਂਹ ਬੜਾ ਪੈਣ ਡਿਆ। ਚੱਬ ਗੱਡੀ ਹੋਣਾ ਅੱਜ ਤਾਂ।